ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਘਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ
ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ। ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਘਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ।
ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ? ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ
ਮੈਂ ਉਹ ਭਰਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, क्यों गोली से मरने वाला शहीद होगा? ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਹਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ।
27 ਸਾਲ ਤੂੰ ਅਜੇ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਇੱਕ ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ। ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ।
ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਰੱਥ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਸੀ। ਜਨ ਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨ ਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਕਿੰਨੀ ਹੈ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਗਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਬਹੁਤ ਗੁੱਸਾ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਘਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਕਮਾ ਆਪਦੇ। ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਮੈਨੂੰ ਇਹ ਦੱਸੋ ਵੀ ਜਨ ਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ?
ਕਿਹਦੇ ਚ ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਪੰਡਤ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ
ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਤੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਤਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ, ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ। ਜਾਂਦਾ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਭਾਜੀ। ਹੁਣ ਵੀਡੀਓ ਵੀ ਪਾऊं मैं। जवाब बोलता है वो शहीद नहीं है, गोली से मरने वाला शहीद होगा। तत्त ते गल कर रहे हैं। तुसीं मैनूं दसो, तुसीं ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ। ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ। ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ?
ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ ਪ੍ਰਗਟ ਸਿੰਘ, ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ, ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਤਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਹੁਣ ਵੀਡੀਓ भी पाऊँ मैं। जब तक वो शहीद नहीं है, कोई गोली से मरने वाला शहीद होगा? ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ ਕਿਆ ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਰੋਟੀ ਆਪਦੇ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਧਾ? ਪੰਜਾਬ ਦੇ ਸਿਰ
ਤੋਂ ਖੱਟਿਆ ਖਾਦਾ ਤੁਸੀਂ ਨੇ, ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ, ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ ਪ੍ਰਗਟ ਸਿੰਘ, ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ, ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ, ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ, ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, गोली से मरने वाला शहीद होगा। ਤੱਤ ਤੇ ਗੱਲ ਕਰ ਰਿਹਾ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ।
ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ। ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ ਪ੍ਰਗਟ ਸਿਆ, ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਹਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ, ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ, ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਗਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ, ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, गोली से मरने वाला शहीद होगा।
ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ, ਪ੍ਰਗਟ ਸਿਆ ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਤੋਂ ਨਿਕਲੇ ਸੀ। ਉਹਨਾਂ ਨੂੰ ਤੁਸੀਂ 20 ਸਾਲ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਦਿੱਲੀ ਦੇ 84 ਦੇ ਦੰਗਿਆਂ 'ਚ, ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ, ਕੀ ਸੀ? ਕਾਂਗਰਸ ਦਾ ਸੀ। ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ ਪੰਜਾਬ? ਇਹ ਗੱਲ ਦਾ ਰਥ ਯਾਤਰਾ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ? ਤੁਸੀਂ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਗਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰਥ ਯਾਤਰਾ ਜ਼ਰੂਰੀ ਸੀ। ਅੱਛਾ, ਰਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ?
ਪਾਪ ਦੰਡ ਹੋਇਆ ਹੋਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ। ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ ਪੜ ਭਾਜੀ ਹੁਣ ਵੀਡੀयो भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ ਸਮਝਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਰੋਟੀ ਆਪਦੇ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਧਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਧਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ।
ਪਤਾ ਕੀ ਹਾਲਾਤ ਕੀ ਸੀ ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ। ਪ੍ਰਗਟ ਸਿੰਘ ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ। 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸ ਦੀ ਤਾਂ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ? ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਦੋਂ ਇਤਿਹਾਸ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ।
ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ, ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਇੱਕ ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ। ਬਕਵਾਸ ਮਾਰੀ ਜਾਂਦੀ ਹੈ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ ਉਹ ਭਾਜੀ ਮੇਰੀ ਤਾਂ ਗੱਲ, ਮੈਂ ਕਿਹੜੀ ਮੈਂ ਤਾਂ ਜਦੋਂ ਦੀ ਮੇਰੀ ਵੋਟ ਪਈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ। ਪ੍ਰਗਟ ਸਿਆ ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ। 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ
ਵੀ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਤਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ, ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ?
ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਹਾਂ ਤੇ ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਰੱਥ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਜਨ ਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨ ਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ। ਪ੍ਰਗਟ ਸਿਆ ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ
ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਤਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ। ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ
ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ, ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ ਜੀ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ, ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ
ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ ਪ੍ਰਗਟ ਸਿਆ, ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब बोलता है वो शहीद नहीं है, क्यों गोली से मरने वाला शहीद होगा? ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਪੰਦਚ ਨਹੀਂ ਆ। ਠੀਕ ਆ,
ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਕਮਾ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਾਂਦਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਰੋਟੀ ਕਮਾ ਆਪਦੇ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ ਚੋਂ ਕਢਾ ਕੇ ਇੱਕ ਰਾਤ ਪਹਿਲਾਂ। ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ
ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਤਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ। ਜਾਂਦਾ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ?
ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ ਪ੍ਰਗਟ ਸਿੰਘ, ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ, ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸ ਦੀ ਤਾਂ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਗਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਪੰਡਤ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ।
ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਤਾਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ। ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ भी पाऊँ मैं। जवाब बोलता है वो शहीद नहीं है, क्यों गोली से मरने वाला शहीद होगा? ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ,
ਸੁਣਾ ਤਾਂ ਮੈਂ ਬਹੁਤ ਕੁਛ ਆ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ। ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ, ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ, ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ, ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ, ਪ੍ਰਗਟ ਸਿਆ ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸ ਦੀ ਤਾਂ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ, ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ 35 ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਹੁਣ ਵੀਡੀਓ ਵੀ ਪਾਉਂ ਮੈਂ।
जवाब बोलता है वो शहीद नहीं है, क्यों गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ, ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ, ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ, ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ, ਪ੍ਰਗਟ ਸਿੰਘ ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਜੀ ਕਹਿਣਾ ਬੰਦ ਕਰਤਾ ਨਾ ਮੈਂ।
ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ ਪੜ ਭਾਜੀ ਤੇ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, क्यों गोली से मरने वाला शहीद होगा? ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਹਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ? ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਜੇ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ
ਕੀ ਹਾਲਾਤ ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ। ਪ੍ਰਗਟ ਸਿੰਘ ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ। 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ।
ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ, ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਇੱਕ ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, क्यों गोली से मरने वाला शहीद होगा? ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ
ਵੀ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ, ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ, ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਧਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਧਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ। ਪ੍ਰਗਟ ਸਿਆ ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ। 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ?
ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਹਾਂ ਤੇ ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਸੀ। ਜਨ ਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨ ਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ। ਜਨਤਾ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ
ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਤਾਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ
ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ ਜੀ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ, ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਮੈਂ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, क्यों गोली से मरने वाला शहीद होगा? ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ। ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਧਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਧਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ
ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ, ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ ਪ੍ਰਗਟ ਸਿਆ, ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਪੰਡਤ ਚ ਨਹੀਂ ਆ। ਠੀਕ ਆ?
ਅੱਛਾ ਫਿਰ ਉਹ ਤੂੰ ਘਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਕਮਾ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ, ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਹੋ ਰਹੀ ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ ਭਾਜੀ? ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ, ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ, ਪ੍ਰਗਟ ਸਿਆ ਮੇਰੀ ਗੱਲ ਸੁਣ। ਪ੍ਰਗਟ ਸਿਆ ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸ ਦੀ ਤਾਂ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ, ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ 'ਚ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, गोली से मरने वाला शहीद होगा।
ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਘਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ 'ਚ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਇੱਕ ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ?
ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ। ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, क्यों गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ ਸਮਝ ਗਿਆ। ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ। ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ ਤਾਂ ਕਿਉਂ ਕੱਢੀ ਸੀ ਕਾਹਦੇ ਵਾਸਤੇ? ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਗਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ। ਹੈ
ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ ਕੀ ਤੁਹਾਨੂੰ? ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਹੀ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ।
ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ, ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਇੱਕ ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ ਫਿਰ ਭੱਜਿਆ ਨਹੀਂ ਹੋਇਆ ਹੋਏ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਕਮਾ ਆਪਦੇ। ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ। ਪ੍ਰਗਟ ਸਿਆ ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ
ਵੀ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਤਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ, ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ, ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ। 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ, ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ?
ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਹਾਂ ਤੇ ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਰਾਤ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਸੀ। ਜਨ ਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨ ਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਕਿੰਨੀ ਹੈ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਇੱਕ ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ
ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ। ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਧਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਧਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ
ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ, ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ ਜੀ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ, ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਾਂਦਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ। ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਧਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਧਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ
ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ ਪ੍ਰਗਟ ਸਿਆ, ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ, ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ,
ਅੱਛਾ ਫਿਰ ਉਹ ਤੂੰ ਘਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਕਮਾ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਹਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ। ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है। गोली से मरने वाला शहीद होगा?
ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਕਮਾ ਆਪਦੇ। ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ, ਪ੍ਰਗਟ ਸਿਆ ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਤਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ, ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਠੀਕ ਹੈ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ
ਦੰਡ ਹੋਇਆ ਹੋਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ ਹੈ, ਠੀਕ ਹੈ। ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ ਪੜ ਭਾਜੀ ਹੁਣ ਵੀਡੀयो भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ ਸਮਝਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਦੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਦੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ ਪ੍ਰਗਟ ਸਿੰਘ, ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਹਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਗਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ
ਕੀ ਹਾਲਾਤ ਕੀ ਸੀ ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ ਫੌਜ ਕੀ ਕਰਨ ਆਈ ਸੀ ਹਾਂਜੀ ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ ਮੈਂ ਤੁਹਾਨੂੰ ਭਾਜੀ ਕਹਿੰਦਾ ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ ਬਕਵਾਸ ਮਾਰੀ ਜਾਂਦੀ ਹੈ ਜਨਤਾ ਸੁਣਾ ਤਾਂ ਮੈਂ ਬਹੁਤ ਕੁਛ ਆ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ ਉਹ ਭਾਜੀ ਮੇਰੀ ਤਾਂ ਗੱਲ ਸੁਣੋ ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ ਠੀਕ ਹੈ ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ ਮੇਰੀ ਉਮਰ ਹਾਲੇ 27 ਸਾਲ ਦੀ ਹੈ ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ ਬਕਵਾਸ ਮਾਰੀ ਜਾਂਦੀ ਹੈ ਜਨਤਾ ਪੜ ਭਾਜੀ ਹੁਣ ਵੀਡੀਓ भी पाऊँ मैं जवाब में बोलता है वो शहीद नहीं है कोई गोली से मरने वाला शहीद होगा ਤੱਤ ਤੇ ਗੱਲ ਕਰ ਰਹੇ ਆ ਤੁਸੀਂ ਮੈਨੂੰ ਦੱਸੋ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ ਪਹਿਲਾਂ ਤਾਂ ਗਾਲ ਕੱਢੀ ਆ ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ ਮੈਂ ਤੁਹਾਨੂੰ ਭਾਜੀ ਕਹਿਣਾ ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ ਤੁਸੀਂ ਗੱਲ ਸੁਣੋ ਮੇਰੀ ਗੱਲ ਸੁਣੋ ਕਾਕੇ ਹਾਂ ਸੁਣਾ ਮੇਰੇ ਤੋਂ ਛੋਟਾ ਸਮਝਿਆ ਸੁਣਾ ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਜੀ ਕਹਿਣਾ ਬੰਦ ਕਰਤਾ ਨਾ ਮੈਂ ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ ਠੀਕ ਆ ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ ਸਰਕਾਰਾਂ ਦਾ ਭਜਾਇਆ ਹੋਇਆ ਤੁਸੀਂ ਭੱਜੇ ਹੋਏ ਹੋ ਅਸੀਂ ਕਾਹਦੇ ਭੱਜੇ ਹੋਏ ਆ ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ ਮਿਹਨਤ ਕਰਕੇ ਘਰ ਚਲਾਉਂਦੇ ਆ ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ ਗੱਲ ਤਾਂ ਹੋ ਰਹੀ ਆ ਪੰਜਾਬ ਦੀ ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ ਭਗਤ ਸਿੰਘ ਪੰਜਾਬੀ ਨਹੀਂ ਸੀ ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ ਮੇਰੀ ਗੱਲ ਸੁਣ ਪਹਿਲਾਂ ਮੇਰੀ ਗੱਲ ਸੁਣ ਮੇਰਾ ਤਰਕ ਸੁਣ ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ ਮੇਰੀ ਧਿਆਨ ਨਾਲ ਗੱਲ ਸੁਣ ਭਗਤ ਸਿੰਘ ਪੰਜਾਬੀ ਸੀ ਵੰਡਿਆ ਪੰਜਾਬ ਗਿਆ ਸੀ ਵੱਡੇ ਲੋਕ ਪੰਜਾਬ ਦੇ ਗਏ ਸੀ ਚਾਹੇ ਹਿੰਦੂ ਸੀ ਚਾਹੇ ਸਿੱਖ ਸੀ ਚਾਹੇ ਮੁਸਲਮਾਨ ਸੀ ਮੁੜ ਕੇ ਵੰਡਿਆ ਪੰਜਾਬ ਗਿਆ ਚਾਹੇ ਚੰਡੀਗੜ੍ਹ ਬਣਿਆ ਚਾਹੇ ਹਿਮਾਚਲ ਬਣਿਆ ਚਾਹੇ ਹਰਿਆਣਾ ਬਣਿਆ ਠੀਕ ਹੈ ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ ਹਰ ਮੋੜ ਤੇ ਨਸ਼ਾ ਵਿਕਦਾ 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ ਅੱਛਾ ਭਾਜੀ ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ ਕਿਹਦੇ 'ਚ ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ 'ਚ ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ ਨਹੀਂ ਦੱਸੋ ਕੀ ਸੀ ਕਾਂਗਰਸ ਦਾ ਸੀ ਕਾਂਗਰਸੀ ਦਾ ਸਰਕਾਰ ਸੀ ਉਦੋਂ ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ ਪੰਜਾਬ ਫੌਜ ਭੇਜੋ ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ ਕਿਹਨੇ ਕੱਢੀ ਸੀ ਮੈਨੂੰ ਜਵਾਬ ਦਿਓ ਇਹ ਗੱਲ ਦਾ ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ ਤੁਹਾਨੂੰ ਵੀ ਕੁਝ ਨਹੀਂ ਪਤਾ ਜਨਸੰਘੀਆਂ ਨੇ ਕੱਢੀ ਨਹੀਂ ਸੀਗੀ ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ ਖੜਾ ਸੀਗਾ ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ ਠੀਕ ਆ ਉਦੋਂ ਇਹ ਉਹਦੇ ਵਿੱਚ ਸੀਗਾ ਇਹ ਸੱਤਾ 'ਚ ਨਹੀਂ ਸੀਗੇ ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ ਮੈਂ ਨਾ ਤਾਂ ਇੰਤਰਾ ਮੈਂ ਕਿਸੇ ਮੇਰੀ ਭਾਜੀ ਉਮਰ ਹੋ ਗਈ 27 ਸਾਲ 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ ਹਨਾ ਨਾ ਜੰਮਿਆ ਨਹੀਂ ਸੀ ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ ਹਾਂਜੀ ਮੈਂ ਉਦੋਂ ਭਰ ਜੋਬਨ ਸੀ ਠੀਕ ਹੈ ਜੀ
ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ, ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਇੱਕ ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ। ਠੀਕ ਆ? ਅੱਛਾ, ਫਿਰ ਉਹ ਘਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ। ਪ੍ਰਗਟ ਸਿੰਘ ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ। 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ। ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ
ਵੀ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਤਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ, ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ, ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ, ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਏ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ। ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਪੰਜਾਬ ਦੀ ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ?
ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਹਾਂ ਤੇ ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਰੱਥ ਬਸ 82 ਦੇ ਵਿੱਚ ਸੰਗੀਆਂ ਨੇ ਇਸ ਕਰਕੇ ਕੱਢੀ ਸੀ। ਜਨ ਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨ ਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ। ਉਦੋਂ ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ ਮੈਂ ਕਿਸੇ ਕਿੰਨੀ ਹੈ ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਇੱਕ ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਉਹ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ। ਜਾਂਦਾ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਉਹ ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ। ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਕਿਹੜੀ ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਤੇ ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ। ਜਨਤਾ ਪੜ ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ ਸਮਝਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਏ ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ। ਪ੍ਰਗਟ ਸਿਆ ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ। ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ। 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ
ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ ਭਾਜੀ? ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਤਾਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ, ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ। ਜਾਂਦਾ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਨਾਲ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਪੜ ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब बोलता है वो शहीद नहीं है, क्यों गोली से मरने वाला शहीद होगा? ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ। ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਏ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿੰਘ, ਮੇਰੀ ਗੱਲ ਸੁਣ। ਪ੍ਰਗਟ ਸਿੰਘ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ
ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ, ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ, ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ, ਠੀਕ ਹੈ ਜੀ। ਵੰਡਿਆ ਸਾਨੂੰ। ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ ਆਰਐਸਐਸ ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ ਚ? ਆਰਐਸਐਸ ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ ਕਿਹਦੇ ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ, ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ ਬੀਜੇਪੀ ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ ਬੀਜੇਪੀ ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ, ਠੀਕ ਆ। ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ, ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ, ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਇੱਕ ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਕੀ ਸੀ? ਕੀ ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ। ਜਾਂਦਾ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ, ਠੀਕ ਹੈ? ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ। ਜਨਤਾ ਪੜ ਭਾਜੀ ਤੇ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ, ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ, ਫਿਰ ਉਹ ਧਰ ਛੱਡ ਕੇ ਭੱਜਿਆ ਨਹੀਂ ਹੋਇਆ। ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ
ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਤਰਾ ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ? ਹਨਾ ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ ਜ਼ਰੂਰੀ ਨਹੀਂ ਹੁੰਦਾ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਪਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ? ਹੈ ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿੰਦਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ ਵੀ ਪਾऊं मैं। जवाब में बोलता है वो शहीद नहीं है, कोई गोली से मरने वाला शहीद होगा। ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ। ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਗੁੱਸਾ। ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਪੰਦਚ ਨਹੀਂ ਆ। ਠੀਕ ਆ? ਅੱਛਾ, ਫਿਰ ਉਹ
ਧਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਕਮਾ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ ਪ੍ਰਗਟ ਸਿਆ, ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ, ਤੇ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ, ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਜਨਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ? ਕਾਹਦੇ ਵਾਸਤੇ ਕੱਢੀ ਸੀ ਤੁਸੀਂ ਦੱਸ ਦਿਓ ਮਹਾਰਾਜ। ਭਾਜੀ BJP ਵਾਲਿਆਂ ਨੇ ਕੱਢੀ ਸੀ। ਉਹਦੇ ਵਿੱਚ ਆਪਣਾ ਅਟਲ ਬਿਹਾਰੀ ਵਾਜਪਾਈ ਤੇ ਉਹਦਾ ਆਪਣਾ ਇਹਨਾਂ ਦਾ ਪ੍ਰਧਾਨ ਇਹਦਾ BJP ਦਾ ਉਸ ਟਾਈਮ ਰੱਥ ਯਾਤਰਾ ਦੇ ਉੱਪਰ ਸੀਗਾ, ਖੜਾ ਸੀਗਾ। ਉਹ ਕਹਿ ਰਹੇ ਸੀਗੇ ਪੰਜਾਬ ਦੇ ਵਿੱਚ ਫੌਜ ਭੇਜੋ। ਠੀਕ ਆ, ਉਦੋਂ ਇਹ ਉਹਦੇ ਵਿੱਚ ਸੀਗਾ, ਇਹ ਸੱਤਾ 'ਚ ਨਹੀਂ ਸੀਗੇ ਉਦੋਂ। ਇਹਨਾਂ ਨੇ ਪ੍ਰੈਸ਼ਰ ਬਣਾਇਆ ਸੀਗਾ। ਮੈਂ ਨਾ ਤਾਂ ਇੰਦਰਾ, ਮੈਂ ਕਿਸੇ, ਮੇਰੀ ਭਾਜੀ ਉਮਰ ਹੋ ਗਈ 27 ਸਾਲ। 27 ਸਾਲ? ਤੂੰ ਉਹ ਜੰਮਿਆ ਨਹੀਂ ਸੀ ਉਦੋਂ, ਹਨਾ? ਨਾ ਜੰਮਿਆ ਨਹੀਂ ਸੀ। ਜੇ ਇਤਿਹਾਸ ਜਾਣਨ ਵਾਲਾ, ਇਤਿਹਾਸ ਕੋਈ ਭਾਜੀ ਕੋਈ ਵੀ, ਮੇਰੀ ਗੱਲ ਸੁਣੋ, ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਦੇ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਵੀ ਇਤਿਹਾਸ ਦੀ ਗੱਲ ਕਰਨ ਵਾਲਾ ਉਹਦਾ ਇਤਿਹਾਸ ਹੀ ਜੰਮਿਆ ਹੋਵੇ। ਤੈਨੂੰ ਬਹੁਤ ਅਕਲ ਬਹੁਤ, ਇੱਕ ਤਾਂ ਤੈਨੂੰ ਬਹੁਤ ਅਕਲ ਬਹੁਤ ਹੈ। ਹਾਂਜੀ। ਮੈਂ ਉਦੋਂ ਭਰ ਜੋਬਨ ਸੀ। ਠੀਕ ਹੈ ਜੀ। ਮੈਂ 84 ਪਿੰਡੇ ਤੇ ਹੰਡਾਈ ਹੋਈ ਹੈ। ਠੀਕ ਹੈ ਜੀ। ਮੈਂ ਭਰ ਜੋਬਨ ਸੀ। ਮੇਰਾ 99 ਚ ਵਿਆਹ ਹੋਇਆ ਸੀ। ਠੀਕ ਹੈ ਜੀ। ਮੇਰੀ ਬੇਟੀ 32 ਸਾਲ ਦੀ ਹੈ। ਠੀਕ ਹੈ ਜੀ। ਸਮਝਿਆ? ਠੀਕ ਹੈ ਜੀ। ਤੇ ਮੈਂ ਉਹ ਭਰ ਜੋਬਨ ਹੰਡਾਇਆ ਉਦੋਂ ਜਦੋਂ ਕੋ ਕੇ ਸਾਡੀਆਂ ਧੀਆਂ ਪੁੱਤਾਂ ਦੀ ਪੱਤ ਬੇਪੱਤ ਕਰਦੇ ਸੀ, ਮਾਰਦੇ ਸੀ। ਸਵੇਰ ਨੂੰ 8 ਲਾਸ਼ਾਂ ਅੱਖਾਂ ਕੱਢੀਆਂ ਹੋਈਆਂ, ਕਿਸੇ ਦੇ ਹੱਥ ਵੱਡੇ ਹੋਏ ਸਿੱਟਦੇ ਸੀ। ਉਦੋਂ ਸਾਨੂੰ ਪਤਾ ਲੱਗਦਾ ਸੀ ਉਦੋਂ ਰੱਥ ਯਾਤਰਾ ਜ਼ਰੂਰੀ ਸੀ। ਅੱਛਾ, ਰੱਥ ਯਾਤਰਾ ਕਾਹਦੇ ਵਾਸਤੇ ਜ਼ਰੂਰੀ ਸੀਗੀ? ਵੀ ਫੌਜ ਭੇਜੋ ਪੰਜਾਬ ਦੇ ਵਿੱਚ, ਹੈ? ਬਿਲਕੁਲ ਭੇਜੋ। ਪਤਾ ਕੀ ਹਾਲਾਤ ਸੀ? ਹਾਂ, ਕਿਹਨਾਂ ਨੂੰ ਮਾਰਨ ਵਾਸਤੇ? ਫਿਰ ਫੌਜ ਕਿਹਨਾਂ ਨੂੰ ਮਾਰਨ ਵਾਸਤੇ ਆਈ ਸੀ ਭਾਜੀ? ਫੌਜ ਕੀ ਕਰਨ ਆਈ ਸੀ? ਹਾਂਜੀ, ਅਮਨ ਕਾਨੂੰਨ ਵਾਸਤੇ। ਪਹਿਲਾਂ ਤਾਂ ਗਾਲ ਕੱਢੀ ਆ। ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਪੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਸੁਣਾ ਤਾਂ ਮੈਂ ਬਹੁਤ ਕੁਛ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਆ ਕੀ ਕਹਿਣਾ ਬੰਦ ਕਰਤਾ ਨਾ ਮੈਂ। ਇਹ ਕਿਹੜਾ ਮਾਪਦੰਡ ਹੋਇਆ ਵੀ ਜਿਹੜਾ ਠੰਡ ਮਰਨ ਵਾਲਾ ਸ਼ਹੀਦ ਹੋ ਜਾਊਗਾ? ਕਿਹੜਾ ਮਾਪਦੰਡ ਹੋਇਆ ਓਏ ਜਿਹੜਾ ਤੁਸੀਂ 35 ਸਾਲ ਹੋ ਗਏ ਤੁਸੀਂ ਜਿਨ੍ਹਾਂ ਨੇ? ਉਹ ਭਾਜੀ ਮੇਰੀ ਤਾਂ ਗੱਲ ਸੁਣੋ। ਮੈਂ ਤਾਂ ਜਦੋਂ ਦੀ ਮੇਰੀ ਵੋਟ ਬਣੀ ਹੈ ਨਾ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਠੀਕ ਹੈ, ਮੈਂ ਤਾਂ ਨੋਟਾਂ ਨੂੰ ਵੋਟ ਪਾਉਣਾ। ਮੇਰੀ ਉਮਰ ਹਾਲੇ 27 ਸਾਲ ਦੀ ਹੈ। ਮੈਨੂੰ ਸਵਾਲ ਕਰਨ ਦਾ ਹੱਕ ਨਹੀਂਗਾ। ਬਕਵਾਸ ਮਾਰੀ ਜਾਂਦੀ ਹੈ ਜਨਤਾ। ਭਾਜੀ ਹੁਣ ਵੀਡੀਓ भी पाऊँ मैं। जवाब में बोलता है वो शहीद नहीं है, गोली से मरने वाला शहीद होगा।
ਤੱਤ ਤੇ ਗੱਲ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ। ਪਹਿਲਾਂ ਤਾਂ ਗਾਲ ਕੱਢੀ ਆ, ਪਹਿਲਾਂ ਤਾਂ ਤੁਸੀਂ ਨਾ ਆਪਣੀ ਚਿੱਟੇ ਧੌਲਿਆਂ ਦੀ ਸ਼ਰਮ ਖਾਵੋ ਮਾੜੀ ਮੋਟੀ। ਮੈਂ ਤੁਹਾਨੂੰ ਭਾਜੀ ਭਾਜੀ ਕਹਿਣਾ, ਤੁਸੀਂ ਸਾਲਾ ਕਹਿ ਕੇ ਸੰਬੋਧਨ ਕੀਤਾ ਮੈਨੂੰ। ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ ਕਾਕੇ। ਹਾਂ ਸੁਣਾ। ਮੇਰੇ ਤੋਂ ਛੋਟਾ, ਸਮਝ ਗਿਆ? ਸੁਣਾ। ਹਾਂ ਦੂਜੀ ਗੱਲ ਸੁਣਾ ਤਾਂ ਮੈਂ ਬਹੁਤ ਕੁਛ ਆ ਸੁਣਾ ਤਾਂ ਫਿਰ ਮੈਂ ਵੀ ਹੁਣ ਤਾਂ ਹੀ ਹੁਣ ਭਾਜੀ ਯਾਰ ਜੀ ਕਹਿਣਾ ਬੰਦ ਕਰਤਾ ਨਾ ਮੈਂ, ਕਿਉਂਕਿ ਤੁਸੀਂ ਮੈਨੂੰ ਤੂੰ ਮੈਨੂੰ ਸਾਲਾ ਕਹਿ ਕੇ ਸੰਬੋਧਨ ਕਰਿਆ ਨਾ। ਜਵਾਬ ਦੇਣ ਦੀ ਮੈਂ ਬੰਦਸ਼ ਚ ਨਹੀਂ ਆ, ਠੀਕ ਆ? ਅੱਛਾ ਫਿਰ ਉਹ ਘਰ ਛੱਡ ਕੇ ਭੱਜਿਆ ਨਹੀਂ ਹੋਇਆ, ਸਰਕਾਰਾਂ ਦਾ ਭਜਾਇਆ ਹੋਇਆ, ਤੁਸੀਂ ਭੱਜੇ ਹੋਏ ਹੋ। ਅਸੀਂ ਕਾਹਦੇ ਭੱਜੇ ਹੋਏ ਆ? ਅਸੀਂ ਤਾਂ ਪੈਸਾ, ਅਸੀਂ ਤਾਂ ਰੋਟੀ ਆਪਦੇ ਉਹ ਅਸੀਂ ਫਿਰ ਕਿਸੇ ਲੀਡਰ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ। ਅਸੀਂ ਕਾਤਲਾਂ ਦੇ ਥੱਲੇ ਲੱਗ ਕੇ ਘਰ ਵੀ ਨਹੀਂ ਚਲਾਉਂਦੇ ਆਪਣਾ। ਅਸੀਂ ਜ਼ਮੀਰਾਂ ਵੇਚ ਕੇ ਵੀ ਘਰ ਨਹੀਂ ਚਲਾਉਂਦੇ, ਮਿਹਨਤ ਕਰਕੇ ਘਰ ਚਲਾਉਂਦੇ ਆ। ਤੁਸੀਂ ਹੁਣ ਤੱਕ ਕਿੱਥੋਂ ਪੰਜਾਬ ਦੇ ਸਿਰ ਤੋਂ ਕੱਟ ਕੇ ਖਾਦਾ? ਪੰਜਾਬ ਦੇ ਸਿਰ ਤੋਂ ਖੱਟਿਆ ਖਾਦਾ ਤੁਸੀਂ ਨੇ। ਅੱਜ ਧੋਖਾ ਦੇ ਕੇ ਤੁਸੀਂ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦੇ। ਸਭ ਤੋਂ ਪਹਿਲਾਂ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਮਹਾਤਮਾ ਗਾਂਧੀ ਨੇ। ਉਹ ਗਾਂਧੀ ਉਹ ਰਾਸ਼ਟਰਵਾਦੀ ਵਾਲੀ ਗੱਲ ਏ ਸਾਈਡ ਤੇ ਕੱਢ ਦੋ ਤੁਸੀਂ। ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਤੁਸੀਂ ਰਾਸ਼ਟਰਵਾਦ ਦੀ ਗੱਲ ਏ ਸਾਈਡ ਤੇ ਕੱਢ ਦੋ। ਜੇਲ੍ਹ 'ਚੋਂ ਕਢਾ ਕੇ ਇੱਕ ਰਾਤ ਪਹਿਲਾਂ ਗਾਂਧੀ ਕਿੱਥੋਂ ਆ ਗਿਆ ਮਸਲੇ ਦੇ ਵਿੱਚ? ਗੱਲ ਤਾਂ ਹੋ ਰਹੀ ਆ ਪੰਜਾਬ ਦੀ। ਗੱਲ ਪੰਜਾਬ ਦੀ ਇਹ ਕਰ ਰਿਹਾ ਮੈਂ। ਭਗਤ ਸਿੰਘ ਪੰਜਾਬੀ ਨਹੀਂ ਸੀ? ਭਾਜੀ ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ ਤੁਸੀਂ ਮੇਰੇ ਨਾਲ? ਮੁੱਦੇ ਕਿਹੜੇ ਤੇ ਬਹਿਸ ਕਰ ਰਹੇ ਹੋ? ਮੇਰੀ ਗੱਲ ਸੁਣ ਪਹਿਲਾਂ ਪ੍ਰਗਟ ਸਿਆ, ਮੇਰੀ ਗੱਲ ਸੁਣ। ਪ੍ਰਗਟ ਸਿਆ ਪਹਿਲਾਂ ਮੇਰੀ ਗੱਲ ਸੁਣ, ਮੇਰਾ ਤਰਕ ਸੁਣ। ਮੈਂ 1 ਕਰੋੜ ਬੰਦੇ ਨੂੰ ਜਵਾਬ ਦੇਣਾ ਜਿਹੜਾ ਮੈਂ ਤੈਨੂੰ ਦੇਣ ਲੱਗਿਆ। ਮੇਰੀ ਧਿਆਨ ਨਾਲ ਗੱਲ ਸੁਣ। ਭਗਤ ਸਿੰਘ ਪੰਜਾਬੀ ਸੀ, ਵੰਡਿਆ ਪੰਜਾਬ ਗਿਆ ਸੀ। ਵੱਡੇ ਲੋਕ ਪੰਜਾਬ ਦੇ ਗਏ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ। ਮੁੜ ਕੇ ਵੰਡਿਆ ਪੰਜਾਬ ਗਿਆ, ਚਾਹੇ ਚੰਡੀਗੜ੍ਹ ਬਣਿਆ, ਚਾਹੇ ਹਿਮਾਚਲ ਬਣਿਆ, ਚਾਹੇ ਹਰਿਆਣਾ ਬਣਿਆ। ਠੀਕ ਹੈ। ਵੰਡਿਆ ਸਾਨੂੰ ਉਦੋਂ ਸਾਡੀਆਂ ਧੀਆਂ ਪੁੱਤ ਨੰਗੇ ਕਰਕੇ ਜਦੋਂ 84 ਚ ਸਾਡੇ ਗੁਰਦੁਆਰੇ ਢਵਾਤੇ ਸੀ, ਉਸੇ ਸਰਕਾਰ ਨੂੰ ਤੁਸੀਂ 35 ਸਾਲ ਰਾਜ ਕਰਵਾਇਆ। ਹਰ ਮੋੜ ਤੇ ਨਸ਼ਾ ਵਿਕਦਾ, 4 ਗ੍ਰਾਮ ਜੇਬ ਚ ਪਾ ਕੇ ਅਗਲਾ 4 ਪੁੱਤ ਮਾਰ ਕੇ ਸ਼ਾਮ ਨੂੰ ਘਰੇ 50,000 ਰੁਪਇਆ ਲੈ ਕੇ ਵੜਦਾ। ਉਸੇ ਪੰਜਾਬ ਦੇ ਤੁਸੀਂ ਧਨੀਆਂ ਨੂੰ, ਜਿਨ੍ਹਾਂ ਨੇ ਹੱਥ ਖੜੇ ਕਰਕੇ ਤੁਹਾਡੀਆਂ ਧੀਆਂ ਪੁੱਤ ਨੰਗੇ ਕਰਕੇ ਬੇਇੱਜ਼ਤ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਸੀ, ਉਹਨਾਂ ਨੂੰ ਤੁਸੀਂ 20 ਸਾਲ ਰਾਜ ਕਰਵਾਤਾ। ਅੱਛਾ ਭਾਜੀ ਮੈਨੂੰ ਇਹ ਦੱਸੋ ਵੀ ਜਨਸੰਘੀਆਂ ਦਾ ਜਾਂ RSS ਦਾ ਕੋਈ ਹੱਥ ਨਹੀਂ ਸੀਗਾ 84 ਦੇ ਦੰਗਿਆਂ 'ਚ? ਕਿਹਦੇ 'ਚ? RSS ਦਾ ਜਾਂ ਜਨਸੰਘੀਆਂ ਦਾ ਕੋਈ ਹੱਥ ਨਹੀਂ ਸੀ? ਕਿਹਦੇ 'ਚ? ਦਿੱਲੀ ਦੇ 84 ਦੇ ਦੰਗਿਆਂ 'ਚ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ? ਨਹੀਂ ਦੱਸੋ ਕੀ ਸੀ? ਕਾਂਗਰਸ ਦਾ ਸੀ। ਕਾਂਗਰਸੀ ਦਾ ਸਰਕਾਰ ਸੀ ਉਦੋਂ। ਉੱਥੇ ਰੱਥ ਯਾਤਰਾ ਕਿਹਨੇ ਕੱਢੀ ਸੀ ਦਿੱਲੀ ਦੇ ਵਿੱਚ? ਭਾਜੀ ਹੁਣ ਤਾਂ ਨੈਟ ਦਾ ਜ਼ਮਾਨਾ, ਚਾਹੇ ਅੱਜ ਹੁਣ ਚੈੱਕ ਕਰਕੇ ਦੇਖ ਲਓ। ਉਦੋਂ ਰੱਥ ਯਾਤਰਾ ਕਿਹਨੇ ਕੱਢੀ ਸੀ ਵੀ ਦਿੱਲੀ ਫੌਜ, ਪੰਜਾਬ ਫੌਜ ਭੇਜੋ, ਪੰਜਾਬ ਵਿੱਚ ਫੌਜ ਰਾਜ ਲਾਗੂ ਕਰੋ? ਕਿਹਨੇ ਕੱਢੀ ਸੀ? ਮੈਨੂੰ ਜਵਾਬ ਦਿਓ ਇਹ ਗੱਲ ਦਾ। ਰੱਥ ਯਾਤਰਾ ਕਿਹਨੇ ਕੱਢੀ ਸੀ ਭਾਜੀ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਦਿੱਲੀ ਦੇ ਵਿੱਚ ਬਸ 82 ਦੇ ਵਿੱਚ ਸੰਘੀਆਂ ਨੇ ਇਸ ਕਰਕੇ ਕੱਢੀ ਸੀ। ਜਨਸੰਘੀਆਂ ਨੇ ਭਾਜੀ ਕੱਢੀ ਨਹੀਂ ਸੀਗੀ, ਤੁਹਾਨੂੰ ਵੀ ਕੁਝ ਨਹੀਂ ਪਤਾ। ਜਨਸੰਘੀਆਂ ਨੇ ਕੱਢੀ ਨਹੀਂ ਸੀਗੀ। ਤੁਸੀਂ ਮੈਨੂੰ ਇਹ ਦੱਸੋ ਕਿਹਨੇ ਕੱਢੀ ਸੀ ਤੇ ਕਿਉਂ ਕੱਢੀ ਸੀ?